स्वागत है नवे ब्लॉग दे विच। ते गुड मॉर्निंग है, टाइम 7:45 होए है। मैं मंडी आया, मंडी एक घर रह गया सी आलू बुखारे दा, वो लेके आया। बाकी सवेर दी एक चीज तो बेस्ट है, सारा शांति भरिया माहौल जहा होंदा। अब बस मेरा मोटरसाइकिल आवाज करी नहीं तो होर कोई आवाज वोई नहीं होगी। बाकी सारा शांति भरिया माहौल है। सिरा मित्रा ने बने प्याए नजारा, लो मित्रो टाइम हो गया है 11। कल जेड़ा आप राशन लेके आए सी उन्दे विच रह गया चाड़ू तिलिया वाला। कल मित्रों जेड़ा राशन लेके आए सी उन्दे च चाड़ू रह गया यार, उन्दे पैसे लगे हुए सी ते मैं लेके नहीं आया, भुल गया, मेरे ध्यान च नहीं रहा। सो आप चलते हैं झाड़ू लैन, थोड़े पोचे वगैरह लग जाए। आंटी पोचे ला लेना है, फिर यार दिक्कत आती है, सही नहीं बजता पोचा। तो आप चलते हैं बाजारों झाड़ू लेके आइए जल्दी जल्दी। झाड़ू लैन चलिया ही सी ते पापा का फोन आ गया भी समान फड़ा के आना है। सो समान फड़ा के हुण झाड़ू लैन चलना दोबारा। फिर झाड़ू रह गई थी तिले वाली आई है थले वाली, मैं भी भुल गया उदो ले जानी। मैं ते अर्चित चले हूं, भरा का कोरियर आया सी, वो लैन चले। खुली है यार, क्यों पाई कड़ा इन तो पिछले कुछ दिनों तो एक प्रॉब्लम फेस करनी पै रही है ना, तुम्हें पता ही है, जड़ पेन, जड़ का दर्द ज्यादा ना वजे है ना। मैं फिर पहला इलाज करा ही लीए, 3-4 दिनों तो ज्यादा रहने लगे, पहला इन्ना नहीं हुंदा सीगा। हुण जाना पैना भाजी डॉक्टर को, रुपये लाने पैणगे 300-400, तो चाह पी ली उन्हें, गर्म ठंडा कोई नहीं बख्शते। हमने चाह पीती तो चाह भी लग गई, ठंडा तो लगना ही हुंदा। चल चेक करा के आ गया भाजी, तो दर्द बहुत हो जाती यार, तो दवाई दवुई लैनी है। उन्हें भरा लैन गया है, मैं जाके रेस्ट करता, ब्लॉग भी डिट करने वाले रहा कल अला, देखते हैं की बंदा, दर्द बहुत ज्यादा यार। होगी शाम ते सारयां नूं राम राम, पेट्रोल दा वध गया रेट ते ब्लॉग हो गया 10 मिनट लेट। रीजन लाइट है नहीं सी भाजी, तुहानूं पता ही है लाइट दे कट बहुत लगी है। कुछ मेरे दुपहरे यार दर्द बहुत सी जड़ च, हुण तां अगे किते सैट होई है, नहीं तो दुपहरे इन्नी सी बस मैं खत्म सी, उतले लैवल वाला सीगा बस दर्द। तुसीं आपे हिसाब ला लो, जिन्हां नाल तां होया होगा उन्हां नूं तां पता होगा ना, जिन्हां नाल नहीं होया होना वो हले नहीं जानते, वह तो परमात्मा ही दसनगे, उन्होंने कदों पता लगेगा। ये तो मैं जानता अज मेरे नाल की होया ना, जा परमात्मा का जानी जान है ही है, जा जिन्हां नाल हो चुके हैं वह जानते हैं। हम चाह नाल मसा डबल रोटी खाधी है ना, उन्हें तो क्या वैसे कहता इधरले पासे कुछ नहीं खाना, तू भी रोटी भी नहीं खानी, रोटी भी इधरले पासे खानी है। मैं कहा चलो कोई नहीं वीरे, हुण जो हैगा वो तो करना ही पैना है ना। टाइम हो गया 7:45 दा, दर्द हले भी हो रही है पर बिल्कुल घट। मैं लगता जो कुछ खा पी लैना मेरे लग जाऊगा वो भी। अज मौसम बार घेंट है, हवा चली जाती है, गर्मी तो हैगी है, चलो चल हवा भी चली जाती है, भी वधिया गल है। वधिया जी गैरी वीर, गैरी वीर हुण वीर गए आ ते आज मिल गया, फिर जिंदा तुसी पहला गाना सुने सी फिर सुनाऊगा, सोच लिया। चल कंटिन्यू एक बारी यो लब्बा मेरे यारा नु तू मोड़ दे, यहां तेरे आ खड़े मेनू बच मेरे यार मोल दो। शाबाश पहुंचे है, फिर तेरा नाम सी पारस के परव प्रभ अगे, फिर भाजी पहुंचे ते नाल साडे रिदु वीर आ गए ते गौला वीर ते अर्चित जी, सारे दी इंट्रोडक्शन करा दी आपा। सच्चा मुंडा रह गया अगम, अगम अनमोल जी आ गए हैं। हाँ ए कहना सी सिद्धू मूसे वाला फैन है, मूसे वाला जिथे भी है पहुंचो साडे घरे जल्दी, मिलाना है तुहानू अर्चित दे नाल। मूसे वाला फैन पक्का, गैरी नू बुला रहे है सारे, मैं क्या इधरों नू लेके आना जल्दी जल्दी। गैरी यार, गैरी तेन मिलन आए यार, चाचू बाची है गैरी दे फैन आए हैं बाहर, चल यार हेलो कर दे। ओए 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 तू बड़ा बदमाश बनया फिर, अगले तेन मिलन आए है, हेलो कर, इन इन मारेगा ये थोड़ा ना चंभ लिया फिर अज ए, हेलो कर दे, हेलो कर आ वेलो भी मिलन आए है, कहना मैं मारूंगा, हेलो कर दे, हेलो सारे नाल कर, सारे नाल कर, अच्छी नाल कर, अच्छी कर, इधर कर, इधर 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 ਇਹ ਕਰਦਾ ਅੱਜ ਚੰਭ ਲਿਆ ਫਿਰਦਾ ਅੱਜ। ਸਿੱਧੂ ਵੀਰ ਨੂੰ ਲਾ ਕੇ ਆਏ ਆ ਕਿਉਂਕਿ ਵਹੀਕਲ ਦੀ ਪ੍ਰੋਬਲਮ ਹੈਗੀ ਆ, ਇੱਕ ਵਹੀਕਲ ਹੈ, ਚਾਰ ਜਣੇ ਆ,
ਰਿਤੂ ਨੂੰ ਲਾਇਆ ਹੈ। ਕੱਲ ਦੀ ਇਹਨਾਂ ਦਿਨਾਂ 'ਚ ਪ੍ਰੋਬਲਮ ਬਹੁਤ ਫੇਸ ਕਰਨੀ ਪੈ ਰਹੀ ਹੈ ਅਤੇ ਬਾਬਾ ਸੁੱਖ ਰੱਖੇ, ਦੋ ਚਾਰ ਦਿਨਾਂ ਨੂੰ ਮੋਣਾ ਨਵਾਂ ਮੋਟਰਸਾਈਕਲ ਕਢਾ ਹੀ ਲਊਗਾ। ਤੂੰ ਲੈਣਾ ਯਾਰ ਇਹ ਮੁੰਡੇ ਨੇ ਨਾ ਪਿੰਨ ਕ੍ਰੀਏਟ ਕਰਨਾ ਏ ਟੀ ਐਮ 'ਤੇ ਜਾ ਕੇ, ਉਹ ਕੰਮ ਕਰ ਰਹੀ ਆਪਾਂ ਪਹਿਲਾਂ ਫਿਰ ਵੇਖਦੇ। ਏ ਟੀ ਐਮ ਆਏ ਸੀ ਅਤੇ ਏ ਟੀ ਐਮ ਰਸ਼ ਹੀ ਬਹੁਤ ਹੈ ਭਾਜੀ, ਵਿਚਾਰੇ ਉਡੀਕ ਕਰ ਰਹੇ ਹੁਣ। ਮੈਨੂੰ ਕਹਿੰਦਾ ਕ੍ਰੀਏਟ ਕਰਕੇ ਆਉਣਾ ਜਲਦੀ ਚੱਲ, ਦੁਪਹਿਰੇ ਹੀ ਫੋਨ ਆਇਆ, ਦੁਪਹਿਰੇ 3:30 ਆ ਗਿਆ, ਕਹਿੰਦਾ ਆਪਾਂ ਸ਼ਾਮੀ ਚੱਲ ਆ ਗਏ ਜੀ। 2 ਮਿੰਟ ਦਾ ਸੀ ਅਤੇ ਸਾਨੂੰ ਟਾਈਮ 10 ਮਿੰਟ ਲੱਗ ਗਏ ਕਿਉਂਕਿ ਰਸ਼ ਬਹੁਤ ਸੀਗਾ, ਅਤੇ ਹੁਣ ਇਹ ਕਹਿੰਦਾ ਪੈਸੇ ਵੀ ਜਮ੍ਹਾਂ ਕਰਾਉਣੇ ਆ। ਪਿੰਨ ਤਾਂ ਕ੍ਰੀਏਟ ਹੋ ਗਿਆ, ਪੈਸੇ ਜਮ੍ਹਾਂ ਕਰਾਉਣੇ, ਉਹ ਤਾਂ ਪੈਸੇ ਵਾਲੇ ਆ, 100 ਰੁਪਏ ਜਮ੍ਹਾਂ ਕਰਾਉਣਾ। ਅੱਜ ਤਾਂ ਕੂਲਿੰਗ ਹੈਗੀ ਹੈ ਵੀਰ ਮੇਰੇ, ਜੁਗ ਜੁਗ ਜੀ ਮੇਰੇ ਵੀਰ। ਸੰਯਮ ਦਾ ਫੋਨ ਆ ਗਿਆ, ਕੀ ਚਾਹੀਦਾ ਯਾਰ ਤੈਨੂੰ? ਹਾਂ ਹੈਂ, ਖਾਣਗੇ ਦੋਵੇਂ ਸੋਨੂ ਦੇ ਬਰਗਰ, ਬਟ ਆਪਾਂ ਨਹੀਂ ਖਾਵਾਂਗੇ ਕਿਉਂਕਿ ਆਪਾਂ ਅੱਜ ਹੀ ਹਲੇ ਚੜ੍ਹਦਾ ਲਾਇਕ ਕਰਾਇਆ। ਸੋ ਉਹਨੇ ਰੋਟੀ ਵੀ ਮਨਾ ਕੀਤੀ ਤਾਂ ਆਪਾਂ ਬਾਹਰ ਦਾ ਤਾਂ ਕਿਵੇਂ ਖਾ ਸਕਦੇ ਹਾਂ? ਐਡਵਾਂਟੇਜ ਅੱਜ ਤੁਹਾਨੂੰ, ਤੁਸੀਂ ਦੋ ਵੀ ਖਾ ਸਕਦੇ ਹੋ। ਅੱਜ ਰਿਤੂ ਵੀਰ ਵਿਕਲ ਕਰਕੇ ਅਸੀਂ ਘਰੇ ਛੱਡੇ ਆਏ, ਰਿਤੂ ਵੀਰ ਵਿਕਲ ਹੈਗਾ ਤਾਂ ਜਲਦੀ ਜਲਦੀ ਆਇਆ, ਤੇਰਾ ਬਰਗਰ ਲਵਾ ਦਿੰਦੇ ਹਾਂ ਅਸੀਂ। ਬਾਕੀ ਮੈਂ ਤਾਂ ਨਹੀਂ ਖਾ ਸਕਦਾ ਨਾ, ਮੈਂ ਰਾਤ ਦੀ ਰੋਟੀ ਵੀ ਨਹੀਂ ਖਾਣੀ, ਘਰੇ ਦਲੀਆ ਕਿਹਾ ਵੀ ਬਣਾਉਣਗੇ। ਹਾਂਜੀ ਵੀਰ ਖਾਵਾਂਗੇ ਦਲੀਆ, ਅੱਜ ਮੈਂ ਇਹਨਾਂ ਨਾਲ ਖਾਈ ਨਹੀਂ ਜਾਂਦਾ ਨਾ, ਤੂੰ ਮੈਨੂੰ ਵੇਟ ਕਰਨੀ ਬੜੀ ਔਖੀ ਲੱਗੀ ਜਾਂਦੀ ਹੈ। ਮੈਂ ਕਿਹਾ ਜਲਦੀ ਕਰੋ ਜੋ ਕੁਛ ਵੀ ਖਾਣਾ ਪੀਣਾ। ਮੋਹਨ ਵੀਰ ਨੇ ਫਿਰ ਨਿਊਡਲ ਲਵਾ ਲਈ, ਪਹਿਲਾਂ ਬਰਗਰ ਖਾ ਲਿਆ ਫਿਰ ਨਿਊਡਲ ਲਵਾ ਲਈ, ਖਾਣਾ ਨਾ ਆਪਦੀ ਕਾਰ ਤੂੰ ਲੈਣੀ ਖਾਣਾ। ਸੋ ਅੰਕਲ ਤੋਂ ਮੰਗੇ, ਕਹਿੰਦਾ ਵਹੀਕਲ ਦੇ ਦੋ ਥੋੜ੍ਹੀ ਦੇਰ, ਬੈਟਰੀ ਨਵੀਂ ਰਖਾਈ ਸਾਰਿਆਂ ਨੂੰ ਵਿਖਾਈ ਹੁੰਦੀ, ਬੈਟਰੀ ਨਵੀਂ ਰਖਾਈ ਸਾਰਿਆਂ ਨੂੰ ਵਿਖਾਈ ਜਾਂਦੇ ਆ। ਅੰਕਲ ਮੰਗੀ ਨਾ ਸਕੂਟਰੀ ਦੇਣੀ ਨਹੀਂ, ਪਰ ਤੁਸੀਂ ਅੜੀ ਤੇ ਰਹਿਣਾ ਆਪਦੀ। ਆਏ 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 ਆਏ, ਓਕੇ ਸਰ, ਅੱਜ ਦਾ ਦਿਨ ਚੱਲ ਜਾਓ ਤੁਸੀਂ ਇਕੱਠੇ 3 ਜਣੇ, ਮੈਂ ਨਹੀਂ ਜਾਣਾ ਅੱਜ ਤੁਹਾਡੇ। ਅੱਜ 8:30 ਆ ਗਿਆ ਘਰੇ, ਵੀ ਘਰੇ ਆਉਣ ਦਾ ਕਾਰਨ ਇਹੀ ਹੈ ਵੀ ਮੇਰੇ ਜੜ 'ਚ ਥੋੜ੍ਹਾ ਬਹੁਤ ਦਰਦ ਹੁੰਦਾ ਨਾ, ਆਪਣਾ ਜ਼ਰੂਰੀ ਤਾਂ ਹੈ ਹੀ ਨਹੀਂ ਵੀ ਇੰਨਾ ਬਲੋਕ ਵੱਡਾ ਕਰਨਾ ਜਾਂ ਕੁਛ ਕਰਨਾ, ਸਿਹਤ ਨੂੰ ਪਹਿਲਾਂ ਰੱਖਣਾ ਮੁੱਖ ਤੇ, ਬਾਅਦ ਦੀਆਂ ਗੱਲਾਂ ਬਾਕੀ ਸਾਰੀਆਂ। ਸੋ ਜੇ ਸਿਹਤ ਹੀ ਨਾ ਸਾਥ ਦੇਊਗੀ ਤਾਂ ਬਲੋਕ ਕਿਵੇਂ ਬਣਨਗੇ, ਹੈ ਨਾ? ਤਾਂ ਮੈਂ ਜਲਦੀ ਘਰੇ ਆ ਗਿਆ, ਮੈਂ ਕਿਹਾ ਥੋੜ੍ਹੀਆਂ ਘਰੇ ਰੀਲਾਂ ਵੀ ਬਣਾ ਲਾਂਗੇ। ਰੀਲਾਂ ਵੀ ਨਹੀਂ ਬਣਾਈਆਂ ਮੈਨੂੰ, 3-4 ਦਿਨ ਹੋ ਗਏ, ਉਹ ਪਿਛਲੇ ਡਰਾਫਟ ਪਏ ਜਿਹੜੇ ਉਹ ਹੀ ਕਲੀਅਰ ਕਰੀ ਜਾਂਦਾ ਸਾਰੇ। ਇਹ 1:15 ਵੜਦਾ ਸੀ, ਅੱਜ 8:30 ਆ ਗਿਆ। ਚੀਜ਼ ਹੋਰ, ਮੈਂ ਗੇਮਸ ਹੈ ਨਾ ਚੈਲੰਜਸ ਵਗੈਰਾ ਵਿੱਚ ਪਾਉਣ ਦੀ ਕੋਸ਼ਿਸ਼ ਟਰਾਈ ਕਰੀ ਜਾਂਦਾ ਵੀ ਮੈਂ ਸੋਚੀ ਜਾਂਦਾ ਕਿਵੇਂ ਕਰੀਏ। ਮੇਰੇ ਦਿਮਾਗ 'ਚ ਤਾਂ ਇਹ ਗੱਲ ਆਈ ਹੈ ਵੀ ਤੁਸੀਂ ਕਮੈਂਟ ਕਰਦੇ ਕਰੋ ਪਿਛਲੇ ਵਲੋਗ 'ਚ ਜੋ ਸਾਨੂੰ ਲੱਗਿਆ ਵੀ ਇਹ ਪਾਉਣਾ ਚਾਹੀਦਾ, ਉਹ ਆਪਾਂ ਅਗਲੇ ਵਲੋਗ 'ਚ ਪਾ ਦਿਆ ਕਰਾਂਗੇ। ਜੇ ਇੱਦਾਂ ਠੀਕ ਹੈ ਤਾਂ ਤੁਸੀਂ ਕਰਕੇ ਜਾਇਓ ਕਮੈਂਟ ਜ਼ਰੂਰ, ਵੀ ਤੁਸੀਂ ਆਪਦੀ ਸੁਜੈਸ਼ਨ ਵੀ ਦੇ ਕੇ ਜਾਓ ਵੀ ਇੱਦਾਂ ਕਰ ਲਾ, ਉਵੇਂ ਮੈਂ ਜ਼ਰੂਰ ਟਰਾਈ ਕਰਨ ਦੀ ਕੋਸ਼ਿਸ਼ ਕਰੂੰਗਾ। ਬਸ ਤੁਸੀਂ ਸੁਜੈਸ਼ਨ ਪਾ ਦਿਓ ਜ਼ਰੂਰ ਕਮੈਂਟ ਬਾਕਸ 'ਚ, ਚੈੱਕ ਕਰੂੰਗਾ ਕਿਵੇਂ ਕਰਨਾ ਤੇ ਕਿਵੇਂ ਨਹੀਂ। ਤੇਰੀ ਉਤਰ ਗਈ ਆਵਾ ਸਾਰੀ, ਇੱਕ ਤਾਂ ਤੁਹਾਨੂੰ ਉਹ ਟੈਟੂ ਜਿਹਾ ਵਿਖਾਤਾ ਜਿਹੜਾ ਭਾਬੀ ਨੇ ਬਣਾਇਆ ਸੀਗਾ ਉਹ ਮਾਰਕਰ ਨਾਲ, 2 ਹੋਰ ਬਣਾਏ, ਉਹ ਵੀ ਮੈਂ ਕਿਹਾ ਤੁਹਾਨੂੰ ਵਿਖਾ ਦਈਏ, ਸ਼ੇਅਰ ਕਰਨਾ ਪੈਣਾ ਵਲੋਗ ਜੋ ਬਣਾਉਂਦੇ ਹਾਂ। ਇੱਕ ਆ ਰਿਹਾ ਅਤੇ ਇੱਕ ਆ ਰਿਹਾ ਟੈਡੀ, ਦੱਸਿਓ ਜ਼ਰੂਰ ਕਮੈਂਟ 'ਚ ਕਿੱਦਾਂ ਦਾ। ਵੈਸੇ ਘੈਂਟ ਬਣੇ ਹੋਏ ਦੋਵੇਂ 'ਚ ਜਾਣਾ, ਚਿੜੀਆਂ ਹੈਗੀਆਂ ਉਹਨਾਂ ਦਾ ਪਿੰਜਰਾ ਲਟਕਿਆ ਹੋਇਆ, ਅਤੇ ਇੱਧਰ ਟੈਡੀ ਭਾਜੀ ਪਾਂਡਾ, ਸੱਚ ਟੈਡੀ ਕਹੀ ਨਾ ਪਾਂਡਾ ਹੈ ਤਾਂ। ਰਿੰਗ ਲਾਈਟ ਲਾ ਤੀ, ਹੋਈ ਜਾਂਦੀ ਹੈ ਥੱਲੇ ਦਲੀਆ ਬਣਿਆ ਪਿਆ, ਮੇਰੇ ਦਲੀਆ ਨਹੀਂ ਸੋਰੀ ਖਿਚੜੀ, ਮਰੀਜ਼ਾਂ ਵਾਲੇ ਖਾਣੇ 'ਤੇ ਆ ਗਿਆ ਹੁਣ ਮੈਂ ਵੀ, ਚੱਲੂਗਾ ਹਲੇ 10-15 ਦਿਨ ਇੱਦਾਂ ਹੀ ਚੱਲੂਗਾ ਮੇਰੇ ਨਾਲ। ਕਹਿੰਦਾ ਵੀ ਇੱਧਰਲੇ ਪਾਸੇ ਤੂੰ ਰੋਟੀ ਨਹੀਂ ਖਾਣੀ, ਇੱਧਰਲੇ ਪਾਸੇ ਹੀ ਖਾਣੀ ਆ, ਔਖਾ ਕੰਮ ਹੈ ਸਾਰਨਾ ਪੈਣਾ। ਕਿਸਮਤ ਵੇਖ ਲਓ ਕਿੰਨੀ ਮਾੜੀ, ਹਲੇ ਫੋਨ ਟੰਗਣ ਹੀ ਲੱਗਿਆ ਰਿੰਗ ਲਾਈਟ 'ਤੇ, ਅਤੇ ਤੁਹਾਨੂੰ ਪਤਾ ਲੱਗ ਗਿਆ ਹੋਣਾ ਕੀ ਹੋ ਗਿਆ, ਹੈ ਨਾ ਲਾਈਟ ਚਲੀ ਗਈ। ਕੈਪਟਨਾ ਤੂੰ ਬਚ ਲਾ ਜਿੰਨਾ ਬਚ ਹੋ ਸਕਦਾ, ਇਹ ਮੇਰਾ ਗੁੱਸਾ ਬਹੁਤ ਕੱਬਾ, ਤੈਨੂੰ ਪਤਾ ਹੈ, ਫਿਰ ਤੂੰ ਬਚ ਲਾ ਜਿੰਨਾ ਬਚ ਹੋ ਸਕਦਾ, ਬਚ ਲਾ ਬਸ। ਇੱਧਰ ਕੋਈ ਮਸਲਾ ਖੜਾ ਹੋ ਗਿਆ, ਕੀ ਹੋ ਗਿਆ? ਕਬਰ ਗਈ ਸਾਰੀ ਸਾਡੇ ਬਟਲਾ ਸਾਹਿਬ, ਕੀ ਹਾਲ ਚਾਲ? ਮਿੰਨੀ ਬਟਲਾ, ਦੋਵੇਂ ਬਟਲਾ ਸਾਹਿਬ, ਮਿੰਨੀ ਬਟਲਾ ਪਿਓ ਪੁੱਤ ਭਤੀਜੀ, ਸਾਰਾ ਵਧੀਆ ਨੇਚਰ ਜਗਾ ਸਾਹਿਬ। ਅੱਜ ਖਾਧੀ ਖਿਚੜੀ ਨਾਲੇ ਸਾਰਿਆਂ ਨੂੰ ਖਵਾਈ, ਹਨਾ, ਮੇਰੇ ਕਰਕੇ ਸਾਰਿਆਂ ਨੂੰ ਖਾਣੀ ਪਈ, ਚਲੋ ਇਹ ਵੀ ਕਿਸੇ ਦਿਨ ਖਾਣੀ ਪੈਂਦਾ ਨਾ ਸਾਰਿਆਂ ਨੂੰ। ਹੁਣ ਚੱਲਦੇ ਆ ਸੈਰ ਤੇ, ਮੋਹਨ ਵੀਰ ਤਾਂ ਕਹਿੰਦੇ ਮੇਰੀਆਂ ਲੱਤਾਂ ਦੁਖੀ ਹੁੰਦੀਆਂ, ਫੋਨ ਕੀਤਾ ਸੀ ਹੁਣੇ, ਸੋ ਗੋਲਾ ਵੀ ਆਣਗੇ ਤੇ ਚੱਲਦੇ ਆ ਸੈਰ ਤੇ। ਚੱਕਲਿਆ ਲੰਗਰ ਪਾਣੀ ਸਭ ਨੇ? ਤੁਸੀਂ ਛੱਕ ਲਿਆ? ਤੁਸੀਂ ਛੱਕ ਲਿਆ? ਅੱਜ ਦੀ ਸੈਰ ਸਕੂਟਰੀ ਤੇ, ਮੋਹਨ ਵੀਰ ਤਾਂ ਆਏ ਨੀ, ਅਸੀਂ ਦੋ ਹੀ ਆ। ਸੈਰ ਕਰਕੇ ਆ ਗਏ ਘਰੇ, ਜੜ 'ਚ ਹਲੇ ਵੀ ਥੋੜ੍ਹੀ ਬਹੁਤ ਦਰਦ ਹੈਗੀ ਹੈ, ਤਾਂ ਹੀ ਕਰਕੇ ਅੱਜ ਦਾ ਵਲੋਗ ਵਧੀਆ ਹੀ ਨਹੀਂ ਬਣਿਆ ਯਾਰ। ਸੋ ਮਿਲਦੇ ਹਾਂ ਨੈਕਸਟ ਵਲੋਗ ਦੇ ਵਿੱਚ, ਹੋਪ ਕੱਲ੍ਹ ਦਰਦ ਸਹੀ ਹੋ ਜੂਗੀ ਅਤੇ ਕੱਲ੍ਹ ਦਾ ਵਲੋਗ ਵਧੀਆ ਬਣ ਜੂਗਾ ਆਪਣਾ।